हाँ जी, सत श्री अकाल जी सारिआं नूं। की हाल चाल जी? आइयो, तुसीं सारे ठीक ठाक होवोगे। करी जांदियां सरकारां। लो जी, अज दा फिर ब्लॉग नवां स्टार्ट। देखता नहीं होता पिया मैनूं भी की चीज़ आ, की करन डिया, किधर वेखण डिया, क्योंकि अखां जो बंद होई जांदियां मेरियां। सारा चिट्टा चिट्टा तो देखता पिया। ते सो रात दी बर्फ़ बहुत ज़्यादा पै गई, वाकई गल सही है। पहला कहने थोड़ी बर्फ, पर नहीं, पूरी दी पूरी बर्फ जड़ी है ना, पिछले नालों भी ज्यादा यार का बर्फ पई है, बहुत ज्यादा। वो मतलब दिखाना किस तरह की सकता है। हिसाब लाया जाए बर्फ का, तो बर्फ वाकई बहुत ज्यादा पई है। कोई घट नहीं, कोई इशू नहीं, यानी कि जे अगे लाइए हिसाब तो फुटक वध पै गई है। हुण मैं तुहानूं दसदा भी किन्नी क बर्फ पई है, पर मैनू बिच जाना पैना, पर फिर भी मैं दसदा तुहानूं, ठीक है जी। सो जिथे तक मैं गया सी उतों तक जाने की बर्फ पै गई है, कि नालों भी ज़्यादा। तो जिथे थोड़ी बर्फ ही उत्थे आपां कल नूं, जाने की कल, हाँ कल, कल आपां वो बलडोजर आया सी उहनूं कहा सी, फिर इत्थे उहने फेरी। बर्फ बहुत ज़्यादा है, अजे भी बदल होया पिया। हाँ, राती एक गल हो रहा, मैं तुहानूं अगे भी वीडियो दे विच दसदा रहिंदा वां, ब्लॉग दे विच, भी इतों के मौसम का कोई हिसाब किताब नहीं पता लगता। राती मैं 12 बजे ना बाहर निकलिया, उदों मैं वेख्या मौसम साफ, तारे दिखे मैनू, हुण मैं वेख्या फिर उही हाल। तो सो ये आ इदां दा सिस्टम। बाकी सारे थावां तों जदों बर्फ हो के पै के हट जाती है ना, फिर इत्थे आण के पैंदी है। कहिंदे हुंदे आ ना भी हाथी लंघ गया पूछ रहा कि हो हिसाब हुंदा, इत्थे बाद विच पैंदी बर्फ। तुहानूं मैं बैक साइड का कैमरा करके तो मगरला सारा कुछ विखाउणा भी की वेखो किदां दा किदां लगता। ये जिथे मैं गया सी आ ना, साडे इधरली थां सारी उपर थोड़ी जी जिहड़ी है ना उच्ची है, इधर पहाड़ी इलाका आ नीवां आ जगह, ये पूरी वेखो बराबर ते होई पई आ। ते उत्थों माड़ा जिहा दिखदा इत्थों जे भी थोड़ा जिहा, क्योंकि उत्थे बन्नी है ना तां करके, बाकी पूरी बराबर ते होई पई आ। बाकी आ वेखो जी इधर एस इत्थे कि ना, ये इत्थे कि शहर आ, शहर आ उत्थे, कहिंदे उत्थे फोन कीता ते कहिंदे बहुत घट पई है बर्फ। बाकी बाकी सारे थावां ते ज्यादा है। आ कोई ना आवाज आउण दी टीं टीं दी, मैनूं लगदा कोई बुलडोजर जिहा आउण डिया। हुण पता नहीं किधर आ, जां इधरली साइड तों आउण डिया, किधरली साइड तों आउण डिया, कोई पता नहीं। जे आ गया तो उहनां नूं कहिणा वी इत्थे मार के जाओ बुलडोजर थोड़ा जिहा करके। बाकी तो सो जो कल गड्डी ते बर्फ पई वो सारी आप झाड़ दी सवेरे सवेरे करके। साढ़े ना इतने पहला आ जगह ते तरपाल लाई सी अपना, इस जगह तो ना तरपाल जड़ी है ना वो पिछलियां गर्मियां दे विच असीं मुंडे उन्होंने कहा भी इतने रहो, उन्होंने रेंडे तो बाद माल के जोड़े आए उन्होंने ना उन्होंने पड़वा दी, उन्होंने बोली की समझ नहीं लगती हैगी, तो उन्होंने फिर पाड़ दी किरच लैके। तो वो करके ना सू बहुत ज्यादा तंगी होंगी, अं करके लाई ही भी इतने हवा जड़ी है ना वो बचा रहा हवा का। सो ये आ मौसम अज का। एडा डिगदियां हूँ टेगा,
ਦਰਖਤਾਂ ਦੇ ਜਿਹੜੀਆਂ ਢਿੱਗਾਂ ਹੁਣ ਇੱਦਾਂ ਹੀ ਡਿੱਗਣੀਆਂ, ਕੁਝ ਉੱਥੇ ਜੰਮ ਜਾਣੀ, ਉੱਥੇ ਖੁਰ ਜਾਣੀ। ਮੈਂ ਪਹਿਲਾਂ ਕਹਿਣ ਲੱਗਾ ਵੀ ਇੱਥੇ ਤੱਕ ਬਰਾਬਰ ਦੇ ਬਰਫ਼ ਪੈ ਗਈ, ਫਿਰ ਮੈਨੂੰ ਥੱਲੇ ਚੇਤਾ ਆਇਆ ਵੀ ਥੱਲੇ ਤੇ ਟੇਬਲ ਆ, ਆ 2 ਫੁੱਟ ਦੀ ਹੋਣੀ ਆ, 2-3 ਫੁੱਟ ਦੀ ਜਾਲੀ ਜਿਹੜੀ ਪੂਰੀ ਨੱਪੀ ਗਈ ਹੈ, ਅਤੇ ਮੇਰਾ ਖਿਆਲ 6-3 ਇੰਚੀ ਦੇਖਦੀ ਸਾਰੀ। ਜਿੱਥੇ ਯਾਨੀ ਕਿ ਸ਼ੌਰਾ ਹੋਊਗਾ ਨਾ, ਦਰਖਤ ਹੋਊਗਾ, ਉੱਥੇ ਬਹੁਤ ਘੱਟ ਬਰਫ਼ ਦਿਖੂਗੀ। ਆਹ ਚੀਜ਼ ਦੀ ਮੈਂ ਗੱਲ ਕਰਦਾ ਹਾਂ ਅੱਗੇ ਤੁਹਾਡੇ ਨਾਲ, ਇਹ ਇੱਥੋਂ ਲੈ ਕੇ ਅਤੇ ਉੱਥੋਂ ਤੱਕ ਬਸ ਉਹ ਮੜੀ ਢਿੱਗ ਜੀ ਦਿਖਦੀ ਆ ਵੀ ਹਾਂ ਹੈਗਾ, ਬਾਕੀ ਆ ਸਾਰੀ ਬਰਾਬਰ ਦੀ ਹੋਈ ਪਈ, ਸਾਰੀ ਬਰਾਬਰ ਦੀ। ਅਸੀਂ ਨਾ ਰੋਟੀ ਖਾਂਦੇ ਪਏ ਸੀ, ਅਤੇ ਅੱਗੇ ਮੈਂ ਵੀਡੀਓ ਬਣਾ ਗਿਆ ਹਾਂ, ਰੋਟੀ ਖਾਂਦੇ ਪਏ, ਰੋਟੀ ਖਾਂਦੇ ਖਾਂਦੇ ਨਾ ਆਪਾਂ ਬਣਾਉਣ ਡੇ ਪਏ ਰੋਟੀ, ਰੋਟੀ ਬਣਾ ਕੇ ਅਤੇ ਹਜੇ ਮੈਂ ਮਾੜੀ ਜਿਹੀ ਝਾਕੀ ਮਾਰੀ ਬਾਹਰ ਨੂੰ, ਅਤੇ ਬਾਹਰ ਆਣ ਕੇ ਪਤਾ ਕੀ ਵੇਖਿਆ ਕਿ ਵੇਖਿਆ ਆ ਜਾਓ ਵੀ ਬਰਫ਼ ਫਿਰ ਪੈਣ ਡੇ ਪਈ ਯਾਰ, ਹੁਣ ਤਾਂ ਬਸ ਕਰ ਜਾ, ਬਥੇਰੀ ਪੈ ਗਈ ਆ, ਇੰਨੀ ਨਹੀਂ ਝੱਲੀ ਜਾਣ ਡੀ, ਅਤੇ ਹੋਰ ਉੱਤੋਂ ਪੈਣ ਡੇ ਪਈ ਆ, ਕੋਈ ਹਾਲ ਨਹੀਂ ਇਹਦਾ, ਅਤੇ ਬੱਦਲ ਵੀ ਐਂ ਪੂਰਾ ਗਾੜਾ ਹੋ ਗਿਆ, ਜਿੱਦਾਂ ਇਹਨੇ ਪਈ ਜਾਣਾ ਹੁੰਦਾ। ਬਸ ਕਰੋ ਮਾਰਾ, ਇਹ ਬਥੇਰੀ ਪੈ ਗਈ ਆ। ਲੈ ਵੀ ਅਸੀਂ 2-3 ਵਾਰਾਂ ਨਾ ਬਲਡੋਜ਼ਰ ਵਾਲਿਆਂ ਨੂੰ ਫੋਨ ਕਰ ਦਿੱਤਾ ਸੀ ਅੱਗੇ, ਅਤੇ ਅਸੀਂ ਆਖਿਆ ਵੀ ਸਾਡੇ ਰਸਤਾ ਜਿਹੜਾ ਥੋੜ੍ਹਾ ਜਿਹਾ ਬਣਾ ਦਿਓ ਆਉਣ ਜਾਣ ਵਾਸਤੇ, ਲੰਘਣ ਵਾਸਤੇ ਹੋ ਜਾਏ, ਅਸੀਂ ਇੱਕ ਵਾਰ ਕੰਮ 'ਤੇ ਵੀ ਜਾਣ ਸਕੀਏ। ਅਤੇ ਉਹਨੇ ਭਾਈ ਨੇ ਜਵਾਬ ਦਿੱਤਾ, ਕਹਿੰਦਾ ਵੀ ਹਜੇ ਕੋਈ ਪਤਾ ਨਹੀਂ ਆ ਵੀ ਹੋਰ ਪੈ ਜੇ, ਇਹ ਤੋਂ ਚੰਗਾ ਮੈਂ ਇੱਕੋ ਵਾਰੀ ਆਵਾਂਗਾ, ਇੱਕੋ ਵਾਰੀ ਸਾਫ਼ ਕਰਕੇ ਢੱਡੀ ਜਾਵਾਂਗਾ। ਅੱਗੋਂ ਗੋਰੇ ਨੇ ਆਹ ਜਵਾਬ ਦਿੱਤਾ, ਅਸੀਂ ਫਿਰ ਕੀ ਉਹਦਾ ਜਵਾਬ ਹੀ ਮੰਨ ਪਾਉਣਾ ਮੰਨ ਕੇ ਫਿਰ ਠੀਕ ਹੈ ਚੱਲਣ ਡੇ ਆ, ਬਾਕੀ ਵੇਖੋ ਕੀ ਸਕਦਾ ਹੁੰਦਾ ਅੱਗੇ। ਲਓ ਜੀ ਕੁੱਤਾ ਬਣਾ ਦਿੱਤਾ, ਅੱਧਾ ਬਣਿਆ ਹਜੇ, ਬਣਾਉਣ ਲੱਗਾ, ਮੇਰੇ ਹੱਥ ਠੰਡ ਹੈ ਵੇ, ਮੇਰਾ ਨਹੀਂ ਦਿਲ ਕਰਦਾ ਹੁਣ, ਮੇਰਾ ਦਿਲ ਕਰਦੇ ਨੂੰ ਢਾਦਾ ਉਹ ਲੈ ਆਪੇ ਢੱਠ ਗਿਆ ਹੁਣ। ਲਓ ਜੀ ਢਾ ਦਿੱਤਾ, ਹੱਥ ਬਹੁਤ ਠੰਡਾ ਪਿਆ। ਹਾਂਜੀ ਸੋ ਅਸੀਂ ਹੁਣ ਚੱਲੇ ਹਾਂ ਉੱਪਰ ਛੱਤ 'ਤੇ, ਅਤੇ ਵੇਖਣ ਲੱਗੇ ਉੱਥੋਂ ਦਾ ਹਾਲ ਚਾਲ ਕੀ ਸਮਾਚਾਰ ਆ, ਨਾਲੇ ਤੁਹਾਨੂੰ ਉੱਪਰ ਦਾ ਵਿਊ ਵਿਖਾਉਂਦਾ ਛੱਤ ਦੇ ਉੱਪਰੋਂ। ਆ ਜਾਓ ਫਿਰ ਚੱਲੀਏ ਉੱਪਰ, ਦੇਖੋ ਜੀ ਉੱਪਰਲੀ ਸਾਈਡ ਤੋਂ ਆਹ ਸਾਡੀ ਟੈਂਕੀ ਆ, ਇਹਨੂੰ ਕਰਨਾ ਅਸੀਂ ਹੁਣ ਸਾਫ਼, ਜੇ ਸਾਫ਼ ਕਰਾਂਗੇ ਤਾਂ ਸਾਡਾ ਪਾਣੀ ਚੱਲਦਾ ਰਹੂਗਾ, ਨਹੀਂ ਤਾਂ ਬੰਦ ਹੋ ਜਾਣਾ। ਠੀਕ ਹੈ ਜੀ, ਬਰਫ਼ ਦੇ ਵਿੱਚ ਤੁਰਨਾ ਨਾ ਬੜਾ ਔਖਾ, ਸਾਹ ਚੜ੍ਹ ਜਾਂਦਾ ਬੰਦੇ ਨੂੰ। ਪਾਣੀ ਵਾਲੀ ਟੈਂਕੀ ਜਿਹੜੀ ਹੋ ਗਈ ਸੀ ਉਹ ਖਾਲੀ, ਹੁਣ ਡੇ ਟੈਂਕੀ ਭਰਨ ਪਾਣੀ ਦਾ, ਤਾਂ ਕਰਕੇ ਇੱਥੇ ਬਰਫ਼ ਜੰਮੀ, ਨਾਲੇ ਇੱਕ ਬਰਫ਼ ਲਾ ਲੈਂਦੇ ਅਤੇ ਲਾਈ, ਇਸ ਕਰਕੇ ਵੀ ਕੱਲ੍ਹ ਨੂੰ ਜਿਹੜਾ ਪਾਣੀ ਜੰਮਣਾ ਉਹ ਮਿਹਨਤ, ਜਿਹੜਾ ਬਰਫ਼ ਪਾਨੀ ਆ ਮਿਹਨਤ ਦੇ ਵਿੱਚ ਉਹ ਬਚ ਜੂਗਾ। ਅਤੇ ਦੂਜਾ ਅਸੀਂ ਟੈਂਕੀ ਭਰਨ ਵਾਸਤੇ ਵੇਖੀਏ ਵੀ ਟੈਂਕੀ ਕਿੰਨੀ ਕੁ ਖਾਲੀ ਆ, ਕਿੰਨੀ ਕੁ ਭਰੀ ਆ, ਅਤੇ ਦੇਖਿਆ ਟੈਂਕੀ ਪੂਰੀ ਖਾਲੀ ਆ, ਹੁਣ ਟੈਂਕੀ ਡੇ ਆ ਭਰਨ। ਸਹੀ ਹੈ ਜੀ, ਸੋ ਕੰਮ ਹੋ ਗਿਆ ਖਰਾਬ, ਪਾਣੀ ਜਿਹੜਾ ਉਹ ਆਉਣ ਹੀ ਨਹੀਂ ਡਿਆ, ਹੁਣ ਬੰਦ ਹੋ ਗਿਆ, ਹੁਣ ਵੇਖੋ ਕੀ ਹਾਲ ਬਣਦਾ। ਲੱਗਦਾ ਪਿੱਛੇ ਜਿਹੜੀ ਪਿਛਲੀ ਟੈਂਕੀ ਆ ਉਹ ਪਾਣੀ ਜੰਮ ਗਿਆ ਹੋਣਾ ਉਹਦਾ, ਤਾਂ ਕਰਕੇ ਆਹ ਵੀ ਕਰਮਾ ਵਾਲਾ ਦੇਖਿਆ ਜੇ ਅੱਜ, ਵੇਖੋ ਕੀ ਕਰਦਾ। ਇੱਕ ਪਾਸੇ ਨਾਲੀ ਕਿ ਨਿੱਕੀ ਨਿੱਕੀ ਬਰਫ਼ ਜੀ ਧੂੜ ਜੀ ਪਈ ਜਾਂਦੀ ਬਰਫ਼ ਦੀ, ਅਤੇ ਦੂਜੇ ਪਾਸੇ ਆਹ ਦੇਖ ਗਿਆ ਉਹ ਨਾ ਪਤੰਦਰਾ ਖੜ ਜਾ ਹੁਣ, ਦੇਖ ਜਾ। ਸੋ ਸਾਡਾ ਹੋ ਗਿਆ ਪਾਣੀ ਬੰਦ ਪਿਛਲੀ ਟੈਂਕੀ ਦੇ ਵਿੱਚੋਂ, ਇੱਕ ਟੈਂਕੀ ਖਾਲੀ ਹੋ ਗਈ, ਦੂਜੀ ਪਿਛਲੀ ਟੈਂਕੀ 'ਚ ਪਾਣੀ ਨਹੀਂ ਆਉਣ ਡਿਆ। ਸੋ ਅਸੀਂ ਹੁਣ ਦੇਖਣ ਜਾ ਰਹੇ ਹਾਂ ਉੱਪਰਲੀ ਸਾਈਡ, ਆ ਵੱਡਾ ਭਾਈ ਗਿਆ ਉੱਪਰ ਅਤੇ ਹੁਣ ਮੈਂ ਚੱਲਿਆ, ਕਿਉਂਕਿ ਇੱਕ ਜਣਾ ਟੈਂਕੀ ਚਲਾਊਗਾ, ਦੂਜੇ ਨੇ ਜਾ ਕੇ ਟੈਂਕੀ ਦੇ ਉੱਪਰ ਚੜ੍ਹ ਕੇ ਵੇਖਣਾ ਵੀ ਹਾਂ ਚੱਲਦੀ ਪਈ ਹੈ ਕਿ ਨਹੀਂ,
ਤੇ ਮੈਂ ਤਾਂ ਕਰਕੇ ਥੋੜਾ ਜਿਹਾ ਲੇਟ ਹੋ ਗਿਆ, ਮੈਂ ਇਦਾਂ ਦੇ ਬੂਟ ਬਣਾਉਣ ਡੈ ਪਿਆ ਕਿਉਂਕਿ ਸਾਡੇ ਜਿਹੜੇ ਬੋਤੇ ਆ ਨਾ ਉਹ ਬਰਫ਼ ਦੇ ਵਿੱਚ ਦੱਬੇ ਗਏ ਨੇ, ਉਹ ਹੁਣ ਲੱਭਣ ਨਹੀਂ ਡੇ ਵੀ ਬੋਤੇ ਹੈ ਕਿੱਥੇ ਆ, ਤਾਂ ਕਰਕੇ ਸਾਨੂੰ ਇਹ ਸਿਸਟਮ ਕਰਨਾ ਪੈਣ ਡਿਆ। ਅਤੇ ਯਾਰ ਸਾਹ ਬੜਾ ਚੜ ਜਾਂਦਾ ਇਹਦੇ ਵਿੱਚ ਤੁਰਨ ਲੱਗਿਆ, ਜਿਹੜੇ ਅਸੀਂ ਉੱਪਰਲੀ ਸਾਈਡ 'ਤੇ ਆਉਣ ਡੇ। ਮੈਂ ਤੁਹਾਨੂੰ ਦੱਸਿਆ ਵੀ ਜਿੱਥੇ ਸ਼ੋਰਾ ਪੈਂਦਾ ਹੋਏ ਨਾ ਉੱਥੇ ਬਹੁਤ ਘੱਟ ਪੈਂਦੀ ਆ, ਸੋ ਡਿੱਗ ਨਾ ਜਾਵਾਂ ਮੈਂ ਵੀਡੀਓ ਬਣਾਉਂਦਾ ਬਣਾਉਂਦਾ। ਚੱਲ ਜੇ ਡਿੱਗ ਕੇ ਵੀ ਸੱਟ ਕਿੱਥੇ ਲੱਗਣੀ ਆ, ਕੂਲੀ ਤਾਂ ਬਰਫ਼ ਹੈਗੀ ਆ ਰੂਮ ਵਰਗੀ, ਸਹੀ ਆ ਨਾ। ਪਰ ਤਿਲਕਣਬਾਜ਼ੀ ਬਹੁਤ ਜ਼ਿਆਦਾ ਹੋਣ ਡੀ ਇੱਥੇ, ਸੋ ਅੱਗੇ ਦੇਖਦੇ ਹਾਂ ਉਹ ਕੀ ਹਾਲ ਚਾਲ ਆ। ਸਕੂਨ ਜਿਹਾ ਮਿਲਿਆ ਥੋੜ੍ਹਾ ਜਿਹਾ ਇੱਥੇ ਤੁਰਨ ਲੱਗਿਆ, ਨਹੀਂ ਤਾਂ ਬਰਫ਼ ਦੇ ਵਿੱਚੋਂ ਪੈਰ ਪੁੱਟਣਾ ਬੜਾ ਔਖਾ। ਇੱਕ ਠੰਡ, ਠੰਡੇ ਪੈਰ ਹੋਣ ਡੇ ਆ, ਦੂਜਾ ਤੁਰਨ ਲੱਗਿਆ ਮੁਸ਼ਕਿਲ ਹੁੰਦੀ ਆ। ਦੋਸਤੋ ਇਹਦੇ 'ਚ ਆ ਗਿਆ ਪਾਣੀ, ਤਾਂ ਹੁਣ ਵੱਡਾ ਬਾਈ ਆ ਉਹ ਟੈਂਕੀ ਉੱਧਰ ਵਾਲੀ ਜਿਹੜੀ ਹੈ ਨਾ ਘਰ ਵਾਲੀ ਉੱਥੇ ਚੈੱਕ ਕਰਨ ਗਿਆ ਵੀ ਪਾਣੀ ਆਉਣ ਡਿਆ ਕਿ ਨਹੀਂ ਆਉਂਦਾ। ਅਤੇ ਮੈਂ ਇੱਥੋਂ ਆ ਜਿਹੜਾ ਪੈਪ ਆਉਣ ਡਿਆ ਨਾ ਥੱਲੇ ਜਾਂਦਾ ਜਿਹੜਾ, ਇੱਥੋਂ ਤੱਕ ਜਾਣੀ ਕਿ ਇੱਥੋਂ ਤੱਕ ਮੈਂ ਫੋਲ ਛੱਡਿਆ ਵਾ, ਕਿਉਂਕਿ ਜੇ ਮੈਂ ਬਰਫ਼ 'ਚ ਰਹਿਣ ਦਿੱਤਾ ਇਹਨੂੰ ਪਾਣੀ ਪੈਪ ਨੂੰ, ਅਤੇ ਇਹ ਪੈਪ ਨੇ ਜਾਣੀ ਕਿ ਜੰਮ ਜਾਣਾ ਸੀ ਪਾਣੀ ਇਹਦੇ ਵਿੱਚ, ਜਿਹੜਾ ਪੈਪ ਦੇ ਵਿੱਚ ਉਹ ਪਾਣੀ ਜਨਮ ਜਾਣਾ ਸੀ ਜਦੋਂ ਮਾਈਨਸ ਡਿਗਰੀ ਹੋਇਆ। ਅਤੇ ਇਸ ਕਰਕੇ ਖੋਲ੍ਹਿਆ ਤਾਂ ਵਾ ਕਿਉਂਕਿ ਇਹ ਧੁੱਪ ਲੱਗੀ ਰਹੂਗੀ ਅਤੇ ਇਹ ਪਾਣੀ ਨੂੰ ਸੇਕ ਪੈਂਦਾ ਰਹੂਗਾ, ਤਾਪਮਾਨ ਮਿਲਦਾ ਰਹੂਗਾ, ਤਾਪਮਾਨ ਕਰਕੇ ਨਾਲ ਦਾ ਜਿਹੜਾ ਵਾ ਇਹ ਪਾਣੀ ਜਿਹੜਾ ਗਰਮ ਹੁੰਦਾ ਰਹੂਗਾ। ਅਤੇ ਇੱਥੋਂ ਪੈਪ ਜਿਹੜਾ ਨਾ ਇੰਨਾ ਕੀ ਆ ਇੱਥੋਂ ਲੈ ਕੇ ਅਤੇ ਇੱਥੋਂ ਤੱਕ ਇੰਨਾ ਕੀ ਸਾਨੂੰ ਤੰਗ ਕਰਦਾ ਹੁੰਦਾ, ਇਸ ਕਰਕੇ ਕਰ ਛੱਡਿਆ ਵੀ ਚੱਲ ਇਹਨੂੰ ਖੋਲ੍ਹ ਦਿੰਦੇ ਹਾਂ ਵੀ ਜਿਹੜਾ ਪਾਣੀ ਇੱਥੋਂ ਗਰਮ ਹੁੰਦਾ ਰਹੂਗਾ। ਤਾਂ ਗਾਂ ਕਿਉਂਕਿ ਗਾਂ ਥੱਲੇ ਜਿਹੜਾ ਤੋੜ ਤੱਕ ਉਹ ਜ਼ਮੀਨ 'ਚ ਆ, ਉਹ ਜ਼ਮੀਨ ਦੇ ਕਾਰਨ ਨਾ ਉਹ ਪਾਣੀ ਜਿਹੜਾ ਵਾ ਜੰਮਦਾ ਨਹੀਂ ਉੱਥੋਂ, ਬਸ ਇੱਥੋਂ ਜੰਮਦਾ ਜ਼ਿਆਦਾ ਵਾ। ਅਤੇ ਇਹ ਅਸੀਂ ਕਰ ਦਿੱਤਾ ਸਿਸਟਮ, ਹੁਣ ਵੱਡਾ ਬਾਈ ਗਿਆ ਉਹ ਉੱਥੇ ਘਰ ਉੱਪਰ, ਉੱਥੋਂ ਆਵਾਜ਼ ਦਊ ਤਾਂ ਪਤਾ ਲੱਗੂ ਹਾਂ ਪਾਣੀ ਕਿੱਦਾਂ ਆਉਂਦਾ ਕਿ ਨਹੀਂ ਆਉਂਦਾ। ਅਤੇ ਆ ਬਰਫ਼ ਦੇ ਵਿੱਚ ਕੰਮ ਆ, ਵੇਖੋ ਆਓ ਉੱਥੇ ਧੁੱਪ ਲੱਗੀ ਮਾੜੀ ਜਿੰਨੀ, ਅਤੇ ਕਿੱਦਾਂ ਡੇਈ ਬਰਫ਼ ਲਿਸ਼ਕਣਾ ਉੱਥੇ ਕਦੇ। ਉਹ ਸਾਡਾ ਸਾਰਾ ਸ਼ਹਿਰ ਹੈ ਇੱਧਰ, ਆ ਜਿਹੜਾ ਇਹ ਸਾਰਾ ਸ਼ਹਿਰ ਆ, ਇੱਥੇ ਸ਼ਹਿਰ ਆ ਫਲੈਡਿੰਗ ਵਾਸਤੇ ਨਾ ਬਣਾਉਣੀ ਚਾਹੀਦੀ ਇੱਥੇ ਥੋੜ੍ਹੀ ਜਿੰਨੀ ਵੀ ਨਾ ਕਰਕੇ ਸਿਸਟਮ ਜਿਹਾ ਜੇ ਤਾਂ ਬਣ ਗਿਆ ਇੱਥੇ, ਫਿਰ ਇੱਕ ਆਪਣੇ ਕੋਲ ਹੈਗੀ ਆ ਉਹ ਚੁੱਕ ਕੇ ਨਾ ਇੱਥੇ ਜੇ ਸਲਾਈਡਿੰਗ ਵਾਲਾ ਬਣਾਉਂਦੇ ਹਾਂ ਉੱਥੋਂ ਤੱਕ। ਪਹਿਲਾਂ ਬਰਫ਼ ਬਿਠਾਉਣੀ ਪੈਣੀ ਆ, ਫਿਰ ਇੱਕ ਸਾਈਡ ਤੋਂ ਚੜ੍ਹ ਕੇ ਤਾਂ ਆਉਣਾ ਪੈਣਾ, ਕਰਦੇ ਇਹਨਾਂ ਦਾ ਵੀ ਉਹ ਪਹੁੰਚ ਗਿਆ। ਆਹ ਵੇਖੋ ਦੇਖਣ ਲੱਗਾ ਪਾਣੀ, ਆਉਂਦਾ ਪਾਣੀ ਉਹ ਦਰਖਤ ਜਿਹੜਾ ਖਰੋੜ ਦਾ ਬੂਟਾ ਨਾ ਉਹਦੇ ਓਹਲੇ ਆ, ਤਾਂ ਕਰਕੇ ਥੋੜ੍ਹਾ ਜਿਹਾ ਦਿਖਦਾ ਪਿਆ, ਸ਼ਾਇਦ ਤੁਹਾਨੂੰ ਹਿਲਦਾ ਵੀ ਦਿਖਦਾ ਹੋਇਆ। ਉਹ ਵੇਖੋ ਠੰਡ ਬਹੁਤ ਜ਼ਿਆਦਾ ਆ ਹੋਈ, ਅਤੇ ਚਲੋ ਕੋਈ ਨਾ ਠੰਡ ਨੂੰ ਵੀ ਝੱਲਣਾ ਪੈਣਾ ਹੀ ਆ। ਕਰ ਲਿਆ ਜੀ ਰਾਹ ਸਾਫ਼,
ਉਹ ਇੱਕੋ ਫੇਰਾ ਲੱਗ ਗਿਆ, ਕਹਿੰਦਾ ਮੈਂ ਇੱਕੋ ਲਾਉਣਾ, ਮੇਰਾ ਕੰਮ ਬਹੁਤ ਜ਼ਿਆਦਾ। ਦੇਖੋ ਜੀ ਆਈ ਹੈ ਰਾਹ ਸਾਫ਼ ਕਰਨ ਵਾਸਤੇ ਮਸ਼ੀਨ ਜੇ ਸੀ ਬੀ। ਕਰਦੇ ਹਾਂ, ਸ਼ੁਕਰ ਹੈ ਜੀ ਥੋੜ੍ਹਾ ਬਹੁਤਾ ਰਾਹ ਬਣਿਆ ਲੰਘਣ ਆਉਣ ਜਾਣ ਵਾਸਤੇ। ਸਹੀ ਹੈ ਜੀ, ਅਤੇ ਬਹੁਤ ਵਧੀਆ। ਹੁਣ ਸਾਡੇ ਨਾ ਬੇਲਚਾ ਉਹਦੇ ਵਿੱਚ ਬਰਫ਼ ਦੇ ਥੱਲੇ ਨੱਪਿਆ ਗਿਆ, ਹੁਣ ਪਤਾ ਨਹੀਂ ਹੈਗਾ ਵੀ ਹੈ ਕਿੱਥੇ ਆ। ਤਾਂ ਮੈਂ ਫੈਕਟਰੀ 'ਚ ਫੋਨ ਕੀਤਾ ਸੀ ਮੁੰਡਿਆਂ ਨੂੰ, ਅਤੇ ਉਹ ਕਹਿੰਦੇ ਵੀ ਸਾਡੇ ਕੋਲ ਹੈਗੇ ਦੋ, ਇੱਕ ਲੈ ਜਾਓ। ਅਤੇ ਮੈਂ ਕਿਹਾ ਚੱਲ ਜਿਹੜੀ ਥੋੜ੍ਹੀ ਜਿਹੀ ਬਰਫ਼ ਹੈਗੀ ਗੇੜ ਲਾਗੋ ਹਟਾ ਕੇ ਉਹ ਚੱਕੀਏ। ਹੁਣ ਵੇਖੋ ਜੀ ਹਜੇ ਮਸ਼ੀਨ ਲੱਗੀ ਆ, ਉਹ ਵੇਖੋ ਸਾਹਮਣੇ, ਮੈਂ ਉੱਧਰ ਹੀ ਜਾ ਰਿਹਾ, ਉੱਧਰ ਜਾ ਕੇ ਤੁਹਾਨੂੰ ਵਿਖਾਉਂਦਾ ਸਾਰਾ ਕੁਛ ਹੀ ਸਿਸਟਮ। ਰਾਹ ਸਾਫ਼ ਕਰਨ ਦਾ ਕੋਈ ਫਾਇਦਾ ਨਹੀਂ ਕਿਉਂਕਿ ਬਰਫ਼ ਫਿਰ ਪੈਣੀ ਸ਼ੁਰੂ ਹੋ ਗਈ ਹੈ, ਪਤਾ ਨਹੀਂ ਇਹ ਕਦੋਂ ਹਟਣੀ। ਮੈਂ ਸਗੋਂ ਬੇਲਚਾ ਲੈ ਕੇ ਆਇਆ, ਮੈਂ ਕਿਹਾ ਚਲੋ ਜਿਹੜਾ ਸਾਡੇ ਘਰ ਦੇ ਲਾਗੇ ਦਰਵਾਜ਼ਾ ਵਾ ਉੱਥੇ ਤੱਕ ਤਾਂ ਬਰਫ਼ ਹਟਾ ਗਿਆ ਬਲਡੋਜ਼ਰ ਵਾਲਾ, ਅਤੇ ਚੱਲ ਇਹ ਆ ਵੀ ਬੇਲਚਾ ਲੈ ਕੇ ਨਾ ਅਤੇ ਉਹ ਗੇਟ ਜਿਹੜਾ ਬੰਦ ਆਉਣ ਬੰਦ ਹੋ ਜਾਏਗਾ, ਹੁਣ ਕਿਹੜੀ ਬਰਫ਼ ਪੈਣੀ ਹੋਣੀ ਹੈ। ਪਰ ਨਹੀਂ ਕੋਈ ਫਾਇਦਾ ਨਹੀਂ, ਫਿਰ ਉਹ ਹੀ ਹਾਲ, ਫਿਰ ਬਰਫ਼ ਪੈਣੀ ਸ਼ੁਰੂ ਹੋ ਗਈ ਹੈ। ਦੇਖੋ ਜੀ ਚੱਲ ਇੰਨਾ ਸ਼ੁਕਰ ਹੈ ਰਾਹ ਥੋੜ੍ਹਾ ਸਾਫ਼ ਹੋ ਗਿਆ, ਕਰ ਗਿਆ ਰਾਹ ਸਾਫ਼, ਪਰ ਜੇ ਤਾਂ ਫਿਰ ਬਰਫ਼ ਜ਼ਿਆਦਾ ਤੇਜ਼ ਪੈਣ ਡਿਆ ਵੀ ਫਿਰ ਉਹ ਹੀ ਹਾਲ, ਦੱਬਿਆ ਫਿਰ ਜਾਣਾ ਕੰਮ ਤੋਂ, ਲੱਗਦੀ ਕੱਲ੍ਹ ਵੀ ਛੁੱਟੀ ਹੋ ਜਾਣੀ ਹੈ। ਸੋ ਹੁਣ ਸਾਡੇ ਪੈ ਗਈ ਆ ਰਾਤ, ਅਤੇ ਬਰਫ਼ ਹਟਣ ਦਾ ਫਿਰ ਵੀ ਨਹੀਂ ਨਾਲ ਲੈਂਡੀ, ਹਜੇ ਵੀ ਪਈ ਜਾਂਦੀ ਥੋੜ੍ਹੀ ਥੋੜ੍ਹੀ। ਅਤੇ ਬਾਕੀ ਅੱਜ ਸਾਰੇ ਦਿਨ ਦੇ ਵਿੱਚ ਜੋ ਜੋ ਕੀਤਾ ਅਸੀਂ ਆ ਸਾਰਾ ਕੁਛ ਹੀ ਇਸ ਬਲੌਗ ਦੇ ਵਿੱਚ ਪਾ ਛੱਡਿਆ, ਅਤੇ ਹੁਣ ਖਾਣ ਲੱਗੇ ਹਾਂ ਰੋਟੀ ਪਾਣੀ। ਰੋਟੀ ਪਾਣੀ ਖਾ ਕੇ ਅਤੇ ਵੜ ਜਾਣਾ ਆਪਾਂ ਬਿਸਤਰਿਆਂ ਦੇ ਵਿੱਚ ਕਿਉਂਕਿ ਠੰਡ ਬਹੁਤ ਜ਼ਿਆਦੀ ਆ। ਅਤੇ ਦੂਸਰੀ ਗੱਲ ਇਹ ਆ ਵੀ ਆਪਣਾ ਧਿਆਨ ਰੱਖਿਆ ਕਰੋ ਸਾਰੇ ਜਣੇ, ਅਤੇ ਰਲ ਮਿਲ ਕੇ ਰਿਹਾ ਕਰੋ, ਰਲ ਮਿਲ ਕੇ ਹੀ ਰਹਿਣ ਦੀ ਜ਼ਿੰਦਗੀ ਦਾ ਚੱਸ ਜਿਹੜੀ ਉਹ ਵੱਖਰੀ ਆ। ਸੋ ਇੱਥੇ ਕਰਦੇ ਹਾਂ ਆਪਾਂ ਬਲੌਗ ਦਾ ਐਂਡ, ਅਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਜੇ ਤੁਹਾਨੂੰ ਇਹ ਵੀ ਮੇਰਾ ਬਲੌਗ ਵਧੀਆ ਲੱਗਾ ਤਾਂ ਲਾਈਕ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਨਾਲੇ ਸਗੋਂ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਕੋਈ ਬੰਦੇ ਜਿਹੜੇ ਵੇਖ ਕੇ ਵਿਊ ਜਦੋਂ ਵਹਿੰਦੇ ਆ ਵੇਖ ਕੇ ਅਤੇ ਕੱਟ ਦਿੰਦੇ ਆ, ਜਿਹੜੇ ਅਨਸਬਸਕ੍ਰਾਈਬ ਆ ਉਹ ਵੇਖ ਕੇ ਅਤੇ ਲਾਈਕ ਕਰਕੇ ਵੀ ਜਾਂਦੇ, ਅਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹ ਵੇਖ ਕੇ ਅਤੇ ਲਾਈਕ ਨਹੀਂ ਕਰਦੇ, ਤਾਂ ਜ਼ਰੂਰ ਲਾਈਕ ਕਰਿਆ ਕਰੋ ਠੀਕ ਹੈ ਨਾ ਮੇਰੇ ਭਰਾ ਸਾਰੇ। ਆਪਾਂ ਅਸੀਂ ਇਸੇ ਕਰਕੇ ਵਲੌਗ ਸਟਾਰਟ ਕੀਤਾ ਕਿਉਂਕਿ ਇੱਥੋਂ ਦੀਆਂ ਜੋ ਹਾਲਾਤ ਆ ਯੂਰਪ ਦੇ ਉਹ ਤੁਹਾਨੂੰ ਦੱਸਿਆ ਕਰਾਂਗੇ ਕੀ ਕੀ ਹਿਸਾਬ ਕਿਤਾਬ ਆ, ਠੀਕ ਹੈ ਜੀ। ਓਕੇ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਗੁੱਡ ਨਾਈਟ।